हाँ जी, सत श्रीकाल जी सारों, की हाल है जी सब का। आस कर देंगे तुसी सब बहुत वधिया होवोगे। तो अज की जिहड़ी जानकारी है, आप चलते हैं मेन जिहड़ी जानकारी उहदे वाली कि 25,000 यूरो जिहड़ी सरकार है हर हफ्ते दे रही है। किस हिसाब नाल दे रही है? सरकार एक लॉटरी सिस्टम शुरू करन जा रही है। मेन मकसद सरकार का यही है कि जदों असी कोई भी किसी तरह के पैसे दिंदे हां, कोई भी चीज़ परचेज करते हैं, तो उदों नाल उहदी सिकौंतरी नूं लओ, ते नाल जदों तुहानूं इहदे विच एक कोड इशू किया जाऊगा सरकार द्वारा, तो वह नाल तुसीं कोड दिखाओगे तो अपने आप ही उस लाटरी के विच तुसीं पार्टिसिपेट कर जाओगे। यानी कि सानूं कोई भी एक्सट्रा कोई लाटरी नहीं खरीदने पैने, या कोई सानूं एक्सट्रा कोई पैसे नहीं देने पैने। सिर्फ असी जदों कोई भी समान खरीदना उहदी जदों असी सिकौंतरी नूं लैनी है, तो नाल उहदा असी उह जिहड़ा कोड शो करना, तो उहदे नाल असी की है उस लॉटरी सिस्टम के पार्टिसिपेट कर जाएंगे। मकसद सरकार का यह है कि जो भी तुसी कोई समान खरीदते हो उनकी सिकौंतरी नूं लो, जाके जिन्नी असी ज़्यादा सिकौंतरी नूं लवेंगे तो उन्ने ही सरकार को जो टैक्स जाऊगा। नंबर दो, ते सरकार कोशिश कर रही है भी ज़्यादातर कैश जो कोई भी पेमेंट है किसी भी तरह की पेमेंट है उन्होंने कैशलैस किया जाए, यानी कि पैसे ना असी पे करिए, असी कार्ड के थ्रू ही जो भी शॉपिंग करनी है कार्ड के थ्रू ही असी शॉपिंग करिए। दो मेन मकसद है जी। चलते हैं मेन साइट के उपर, किस तरह असी अप्लाई करना है, किनू किनू मिल सकता है, कदों कि समान असी खरीदिए सानू उनके जेडे असी लाटरी सिस्टम एंटर नहीं हो सकते। चलते हैं वैबसाइट पर जी। जिमें कि तुम देख ही रहे हो लिखा हुआ, तुम गूगल पर जाकर लिखना है लोतेरिया डेलिस्कॉन्त्रीनी .gov.it। मैं नीचे जो मैसेज होने उन्होंने मैं इस चीज़ का जोड़ा लिंक है वह भी सेंड कर दूंगा। तो बाकी तुम इस चीज़ में जो आप भी लिखना चाहो तो बड़े ध्यान इस चीज़ को लिख सकते हो, बिल्कुल सेम इस तरह ही लिखना है। जो लिख के तुम एंटर करोगे तो इन जो ये वैबसाइट खुलूगी, उन्हें फस्ट ही मतलब कह दिता है पार्टिसिपा हो रहा भी तुम इन पार्टिसिपेट करो। हूँ मैं तुम्हें पूरी फुल डिटेल से लैके जाना चाहना, तुम इन सीधे भी पार्टिसपेट कर सकते हो। जो तुम फुल डिटेल तुम इस वीडियो मैं वैसे ही दे दूंगा, इतने तुम क्लिक करोगे तो सीधा ही तुम पार्टिसपेट करो। पार्टिसपेट करने वास्ते अपना कोड फीस कर ले, ये एंटर करना सिर्फ एक, तो जो तुम कोड है जोड़ा सरकार वालों जो जारी किया गया वो तुम कोड मिल जाएगा जो शो करना होगा। सिंपल स्टैप है, कोई ज़्यादा औखा नहीं है, 2 मिनट के तो तुम इनू अपना इंस्टॉल कर सकते हो। तो गल करते आप मेन चलते हैं वैबसाइट के उपर ही। हाँ जी, ये आ गया आप हूँ वैबसाइट के उपर, तो तुम देख सकते हो सब तो उपर लिखा है प्रतिशिपारे अफाचिले भी। बड़ा बहुत ही आसान जहा तरीका भी 1 दिसंबर तो, यानी कि अज तो ये एक्टिवेट हो गई है, अज तो असी इनू एक्टिवेट कर सकते हैं 1 दिसंबर तो। विश्वास हो प्रतिशिपा हो रहा भी इन हमने पार्टिसपेट करना चाहो तो पार्टिसपेट कर सकते हो, भी जितने तुम्हें एक कोड इशू किया जाऊगा, कोडिशियल लॉटरी है जोड़ा इशू किया जाऊगा। इन्हें जो असं पहले मैं तुम्हें किस तरह दसदा पार्टिसपेट किस तरह कर सकते हैं, जो आप इनू इन क्लिक करा पार्टिसिपा हो रहा, मोबाइल से भी सेम है लैपटॉप से भी सेम है, दोनों से सेम ही है। जिस तरह तुम लैपटॉप से करना चाहो लैपटॉप से कर सकते हो, जो मोबाइल से करना चाहो तो वधिया गल है मोबाइल से करो, तो तुम स्क्रीनशॉट लैके या उन्होंने अपना कितने सेव करके रख सकते हो। ठीक है, तो तुम दिखा सकते हो, स्टांपा भी तुम कढ़ाना चाहो तो बाद जो मर्जी कढ़वा सकते हो। ओके जी, इन उन्होंने लिखा की है, मेन कुछ चीज़ा लिखी हुई हैं, जिमें कि पहले नंबर पर लिखा हुआ है इनसरीशिल तू कोदिश फिस्काले इल कोदिशी दिशगुरे सब, जो कोडिश फिस्काले वो तुम्हें भरना है जनरल कोदिशी लॉटरी है, जो लॉटरी का तुम्हें कोड दिता जाऊगा स्टाम्प एल कोदिशी लॉटरी है मेमोरी जा तो तू डिस्पोजिटिव मोबिले भी अपने मोबाइल के सेव करो, जो तुम स्टांपा कटवाना चाहो तो स्टांपा भी कटवा लो। किस तरह नीचे तुम जिम्मे देख रहे हो इनसरीशिल तू कोदिफिस्काले कोडिफिस्काले जितने लिखा हुआ उनके इस जगह के उपर तुम अपना कोडिफिस्काले लिख देना। ठीक है जी, सिंपल है बिल्कुल। तुसी अपना जो इन कोडिफिस्काले लिखोगे उस तो बाद, ठीक है जी, कोडिफिस्काले लिखन तो बाद जिवें तुसी देख रहे हो ये है तुसी इत्थे अपना कोडिफिस्काले लिखा, उस तो बाद तुसी ये जिहड़ी डिक्लेयर हो कीती है बिल्कुल, जो मैं मतलब डिक्लेयर दा मतलब है जो तुसी डिक्लेरेशन भी तुसी अपना जिहड़ा पूरे होशा वास्ते जो डिक्लेरेशन देख रहे हो, किसी ने कोई तुहाडे तो नहीं करवा रहा। ठीक है जी, इहदा मतलब डिक्लेरेशन ते आपां ओके कर देना, इहनूं ओके कर देना, इस तरह क्लिक कर देना। ठीक है, उपर कोडिफिस्काले लिख के फिर नीचे इहनूं क्लिक कर देना। इहनूं नीचे क्लिक करन तो बाद नीचे तुहाडे कोलो जस्ट मिनट, हाँ जी, इतने क्लिक करने तो बाद जो नंबर शो हो रहा है, कुछ भी नंबर शो हो रहा है या कुछ भी लिखा शो हो रहा है, ठीक है जी, वो तुम्हें इतने भर देना है जिम्मे NUROPAGA ये जो लिखा हुआ इतने भर के, तो उस तो बाद जनरल कोदिशे क्लिक कर दो। जो तुम इन क्लिक करोगे
ਤੇ ਬਾਅਦ ਫਿਰ ਉਸੇ ਦੁਆਰਾ ਵੈਬਸਾਈਟ ਤੇ ਜਾਓਗੇ ਤੇ ਤੁਹਾਨੂੰ ਤੁਹਾਡਾ ਕੋਡ ਹੈ ਉਸ ਵੈਬਸਾਈਟ ਤੇ ਆ ਜਾਏਗਾ, ਸ਼ੋ ਹੋ ਜਾਊਗਾ ਤੁਹਾਡੇ ਮੋਬਾਈਲ ਤੇ ਉੱਪਰ ਸ਼ੋ ਹੋ ਜਾਊਗਾ, ਤੇ ਉਹਨੂੰ ਤੁਸੀਂ ਉੱਥੋਂ ਹੀ ਤੁਸੀਂ ਆਪਣਾ ਇੱਕ ਸਕਰੀਨਸ਼ਾਟ ਵੀ ਲੈ ਲਓ ਨਾਲ, ਪਲੱਸ ਉਹਨੂੰ ਸੇਵ ਵੀ ਕਰ ਲਓ, ਜੇ ਸਟਾਂਪਾਂ ਕੱਢਣਾ ਚਾਹੁੰਦੇ ਹੋ ਤਾਂ ਤੁਸੀਂ ਸਟਾਂਪਾਂ ਵੀ ਕੱਢ ਲਓ, ਸਿਰਫ ਇੰਨਾ ਕੰਮ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਕਿਤੇ ਵੀ ਸ਼ੋਪਿੰਗ ਕਰਦੇ ਹੋ ਤੇ ਜਦੋਂ ਤੁਸੀਂ ਆਪਣਾ ਸ਼ੋਪਿੰਗ ਕਰਨ ਦੌਰਾਨ ਜਦੋਂ ਦੀ ਸਕੌਂਤਰੀ ਨੂੰ ਲੈਣੀ ਹੈ ਉਸ ਤੋਂ ਪਹਿਲਾਂ ਉਹਨਾਂ ਨੂੰ ਦਿਖਾਓ, ਉਹ ਆਪਣਾ ਕੋਡ ਸ਼ੇਅਰ ਉਹਨਾਂ ਕੋ ਵੀ ਮੈਨੂੰ ਇਹਦੇ ਵਿੱਚ ਕੋਡ ਸ਼ੇਅਰ ਸਾਡਾ ਰਜਿਸਟਰ ਕਰਦੇ, ਜਿਹਦੇ ਨਾਲ ਕਿ ਤੁਸੀਂ ਆਪਣੇ ਆਪ ਹੀ ਜਿਹੜਾ ਪਾਰਟੀਸਪੇਟ ਕਰ ਜਾਓਗੇ ਉਸ ਲੋਟਰੀ ਦੇ ਵਿੱਚ ਜੋ ਸਰਕਾਰ ਨੇ ਲੋਟਰੀ ਕਰਨੀ। ਕੀ ਲੋਟਰੀ ਕਰਨੀ ਹੈ ਸਰਕਾਰ ਨੇ ਉਹਦੇ 'ਤੇ ਚੱਲਦੇ ਆਪਾਂ ਹੁਣ, ਜੋ ਉੱਪਰ ਤੁਹਾਨੂੰ ਸ਼ੋ ਹੋ ਰਿਹਾ ਇਸ ਤਰ੍ਹਾਂ ਅਸੀਂ ਉਹਨੇ ਇਹਦੇ 'ਤੇ ਕਲਿੱਕ ਕਰਾਂਗੇ ਅਤੇ ਪੂਰੀ ਡਿਟੇਲ ਦੇਣਗੇ ਤੁਹਾਨੂੰ ਵੀ ਕਿਸ ਤਰ੍ਹਾਂ ਤੁਸੀਂ ਇਹਦੇ ਵਿੱਚ ਕਿਹਨੂੰ ਇਹ ਚੀਜ਼ ਸ਼ੋ ਹੋ ਸਕਦੀ। ਇੱਕ ਮਿੰਟ, ਇਹ ਦੇਖੋ ਜੀ ਤੁਸੀਂ ਇਸ ਤਰ੍ਹਾਂ ਅਸੀਂ ਉਹਨੇ ਸੈਟਿੰਗ ਬਣਾ ਲਏ ਵੀ ਇੱਕ ਹਫ਼ਤੇ ਦੇ ਔਰਡੀਨਰੀ, ਜਿਹੜੇ ਨੋਰਮਲ ਅਸੀਂ ਕੋਈ ਵੀ ਚੀਜ਼ ਖਰੀਦਦੇ ਪੈਸੇ ਦੇ ਕੇ ਕਿਸੇ ਵੀ ਤਰ੍ਹਾਂ ਦੀ ਅਸੀਂ ਕੋਈ ਚੀਜ਼ ਵੀ ਕਹਿੰਦੇ ਉਹਨਾਂ ਸੈਤੇ ਪ੍ਰੈਮੀਓ, ਸੱਤ ਬੰਦਿਆਂ ਨੂੰ ਚਿੰਕੇ ਮਿਲਿਆ ਯੂਰੋ, 5000 ਯੂਰੋ ਚਸਕੋ, ਹਰ ਬੰਦੇ ਨੂੰ 5000 ਯੂਰੋ ਤੱਕ ਸੱਤ ਬੰਦਿਆਂ ਨੂੰ ਉਹ ਮਿਲੇਗਾ, ਠੀਕ ਹੈ ਜੀ। ਉਸ ਤੋਂ ਬਾਅਦ ਹੈ ਜਿਹੜੇ ਜ਼ੈਰੋ ਕੰਤਾਂਤੀ, ਯਾਨੀ ਕਿ ਜੇ ਅਸੀਂ ਕਾਰਡ ਨਾਲ ਕਿਸੇ ਤਰ੍ਹਾਂ ਕਾਰਡ ਦੇ ਨਾਲ ਅਸੀਂ ਪੇਮੈਂਟ ਕਰਦੇ ਹਾਂ ਤਾਂ 15 ਬੰਦਿਆਂ ਨੂੰ 25000 ਯੂਰੋ ਮਿਲੇਗਾ। ਇਹ ਹੈ ਸੈਤੀਮਾ ਨਾਲ ਵੀ ਇਹ ਹਫ਼ਤੇ ਦਾ ਹੈ, ਠੀਕ ਹੈ ਜੀ। ਹਫ਼ਤੇ ਬਾਅਦ ਇਹ ਹਰ ਹਫ਼ਤੇ ਸਰਕਾਰ ਨੇ ਇਹ ਲੋਟਰੀ ਕੱਢਿਆ ਕਰਨੀ ਹੈ ਜਿਹਦੇ ਵਿੱਚ ਜਿਨ੍ਹਾਂ ਨੇ ਕੈਸ਼ ਪੇਮੈਂਟ ਦਿੱਤੀ ਹੈ ਯਾਨੀ ਕਿ ਪੈਸੇ ਦਿੱਤੇ ਹੈ ਉਹਨਾਂ ਨੂੰ 5000 ਯੂਰੋ ਮਿਲ ਸਕਦਾ ਸੱਤ ਬੰਦਿਆਂ ਨੂੰ, ਅਤੇ ਉਹਦੇ ਵਿੱਚੋਂ ਅੱਗੇ ਕੀ ਹੈ ਜਿਨ੍ਹਾਂ ਨੇ ਕਾਰਡ ਦੇ ਥਰੂ ਪੇਮੈਂਟ ਕੀਤੀ ਹੈ ਅਤੇ ਹਫ਼ਤੇ ਬਾਅਦ ਜਿਹੜੀ ਲਾਟਰੀ ਨਿਕਲਣੀ ਹੈ ਉਹਦੇ ਵਿੱਚ 15 ਬੰਦਿਆਂ ਨੂੰ 25000 ਯੂਰੋ ਮਿਲ ਸਕਦਾ, ਅਤੇ ਜਿਹੜਾ ਕਿ ਅੱਗੇ ਉਹਨਾਂ ਨੇ ਦੱਸਿਆ ਹੋਇਆ 15 ਵਪਾਰੀਆਂ ਨੂੰ, ਜਿਹੜੇ ਕਿ ਐਸੇ ਵਪਾਰੀ ਹੋਣਗੇ ਜਿਹੜੇ ਕਿ ਜਿਨ੍ਹਾਂ ਦਾ ਜ਼ਿਆਦਾ ਸਮਾਨ ਜਿਹੜੇ ਜੇ ਵੱਡੇ ਦਿੱਤੇ ਆ ਜਾਂ ਫੈਕਟਰੀਆਂ ਵਗੈਰਾ, ਉਹ ਜਿਹੜੇ ਵਪਾਰੀ ਹੈਗੇ ਆ ਜਾਂ ਕੋਈ ਵੀ ਸ਼ੋਪਸ ਵਾਲੇ ਆ ਉਹਨਾਂ ਨੂੰ 5000 ਯੂਰੋ 15 ਬੰਦਿਆਂ ਨੂੰ ਮਿਲ ਸਕਦਾ ਹੈ। ਉਸ ਤੋਂ ਬਾਅਦ ਹੈ ਮੈਂਸੀਲੇ, ਯਾਨੀ ਕਿ ਹਰ ਮਹੀਨੇ ਜਿਹੜਾ ਉਹਨਾਂ ਨੇ ਇੱਕ ਲੋਟਰੀ ਕੱਢਣੀ ਹੈ ਉਹਦੇ ਹਿਸਾਬ ਨਾਲ ਜਿਹੜੇ ਕਿ ਪੈਸੇ ਦੇ ਕੇ ਜਿਹੜਾ ਕੋਈ ਵੀ ਜਿਹੜੀ ਸਕੌਂਤਰੀ ਨੂੰ ਲਈ ਹੋਊਗੀ ਉਹਨਾਂ ਵਿੱਚੋਂ ਤਿੰਨਾਂ ਜਣਿਆਂ ਨੂੰ 30000 ਯੂਰੋ ਤੱਕ ਦੀ ਲੋਟਰੀ ਨਿਕਲ ਸਕਦੀ ਹੈ। ਉਸ ਤੋਂ ਬਾਅਦ ਹੈ ਹਰ ਮਹੀਨੇ ਜਿਹੜੇ ਜ਼ੈਰੋ ਕੰਤਾਂਤੀ ਹੈ ਯਾਨੀ ਕਿ ਜਿਹੜੇ ਕਾਰਡ ਵਗੈਰਾ ਨਾਲ ਪੇਮੈਂਟ ਕਰਨਗੇ ਉਹਨਾਂ 'ਚੋਂ 10 ਬੰਦਿਆਂ ਨੂੰ 1,00,000 ਯੂਰੋ ਤੱਕ ਦੀ ਲੋਟਰੀ ਨਿਕਲ ਸਕਦੀ ਹੈ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆ ਜਿਹੜੇ ਵਪਾਰੀ ਆ ਉਹਨਾਂ ਵਾਸਤੇ 10 ਬੰਦਿਆਂ ਵਾਸਤੇ 20000 ਯੂਰੋ ਦੀ ਲੋਟਰੀ ਵੀ ਨਿਕਲ ਸਕਦੀ ਹੈ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ, ਜਿਹੜੇ ਸਾਲ ਵਾਲੇ ਆ ਜਿਨ੍ਹਾਂ ਨੇ ਸਾਲ ਬਾਅਦ ਜਿਹੜੀ ਲਾਟਰੀ ਕੱਢਣੀ ਹੈ ਸਰਕਾਰ ਨੇ ਉਹਦੇ ਵਿੱਚ ਸਰਕਾਰ ਜਿਹੜੇ ਨਗਦ ਪੈਸੇ ਦੇਣਗੇ, ਨਗਦ ਪੈਸੇ ਦੇ ਕੇ ਜਿਹੜੇ ਸਕੌਂਤਰੀ ਨੂੰ ਲਈ ਹੋਊਗੀ ਉਹਨਾਂ ਦੇ ਵਿੱਚ ਇਹ ਕੋਡ ਸ਼ੋ ਕੀਤਾ ਹੋਊਗਾ, ਉਹਨਾਂ 'ਚੋਂ ਜਿਹੜਾ ਇੱਕ ਉਹਨਾਂ ਨੇ ਜਿਹੜੀ ਪ੍ਰੈਮੀ ਦੇਣਾ ਯਾਨੀ ਕਿ ਇੱਕ ਜਿਹੜੀ ਉਹਨਾਂ ਨੇ ਲੋਟਰੀ ਕਰਨੀ ਹੈ ਇੱਕ 1,000,000 ਯੂਰੋ ਦੀ ਲੋਟਰੀ ਹੈ, ਯਾਨੀ ਕਿ 10,00,000 ਯੂਰੋ ਦੀ ਲੋਟਰੀ ਹੈ ਜਿਹੜਾ ਕਿ ਅਸੀਂ ਪੈਸੇ ਦੇ ਕੇ ਕੋਈ ਵੀ ਤਰ੍ਹਾਂ ਕਿਸੇ ਤਰ੍ਹਾਂ ਦੀ ਸਕੌਂਤਰੀ ਨੂੰ ਲੈਂਦੇ ਹਾਂ ਉਹਦੇ ਵਿੱਚ ਅਸੀਂ ਐਂਟਰ ਹੁੰਦੇ ਹਾਂ ਉਹਨਾਂ ਵਾਸਤੇ ਕੱਢੀ ਜਾਏਗੀ। ਫਿਰ ਜਿਹੜੇ ਜ਼ੈਰੋ ਕੰਤਾਂਤੀ ਹੈ ਯਾਨੀ ਕਿ ਜੇ ਅਸੀਂ ਕਾਰਡ ਦੇ ਥਰੂ ਕਰਦੇ ਹਾਂ ਉਹਨਾਂ ਵਾਸਤੇ ਇੱਕ ਅਲੱਗ ਲੋਟਰੀ ਕੱਢੀ ਜਾਏਗੀ ਜਿਹਦੇ ਵਿੱਚ 5,000,000 ਯੂਰੋ ਦੀ ਲੋਟਰੀ ਹੈਗੀ ਆ, ਉਹ ਯਾਨੀ ਕਿ 50,00,000 ਯੂਰੋ ਦੀ ਲੋਟਰੀ ਹੈਗੀ ਆ। ਉਸ ਤੋਂ ਬਾਅਦ ਹੈ ਜਿਹੜੇ ਕਿ ਵੱਡੇ ਜੀਤੇ ਹੈਗੇ ਆ ਉਹਨਾਂ ਵਾਸਤੇ ਵੀ ਇੱਕ ਲੋਟਰੀ ਕੱਢੀ ਜਾਊਗੀ ਜਿਹੜੀ ਕਿ 1,00,000 ਯੂਰੋ ਤੱਕ ਦੀ ਲੋਟਰੀ ਹੋ ਸਕਦੀ ਹੈ। ਅੱਗੇ ਜਾ ਕੇ ਤੁਸੀਂ ਇਹਦੇ 'ਚ ਪੂਰੀ ਫੁੱਲ ਡਿਟੇਲ ਲੈ ਕੇ ਖੁਦ ਵੀ ਚੈੱਕ ਕਰ ਸਕਦੇ ਹੋ, ਅਤੇ ਜਿਹਨੇ ਫਰੀਕੁਐਂਟਲੀ ਆਸਕ ਕੁਐਸਚਨ 'ਚ ਇਹਨਾਂ ਨੇ ਦੱਸਿਆ ਵੀ ਹੈ ਕਿ ਕੌਣ ਕੌਣ ਇਹਨੂੰ ਅਪਲਾਈ ਕਰ ਸਕਦਾ, ਜਿਹੜੀ ਵੀ ਤੁਸੀਂ ਜਿਹੜਾ ਵੀ ਤੁਹਾਡੇ ਮਨ 'ਚ ਕੁਐਸਚਨ ਹੋਊਗਾ ਇਹਨਾਂ ਦੇ ਵਿੱਚ ਜੋ ਵੀ ਲਿਖਿਆ ਹੋਇਆ ਉਹ ਤੁਸੀਂ ਸਭ ਇੱਥੋਂ ਚੈੱਕ ਕਰ ਸਕਦੇ ਹੋ ਵੀ ਇਹਦੇ 'ਚ ਮੈਂ ਆਪਾਂ ਗੱਲ ਕਰਦੇ ਵੀ ਕੌਣ ਕੌਣ ਇਹਦੇ 'ਚ ਪਾਰਟੀਸਪੇਟ ਕਰ ਸਕਦਾ ਹੈ। ਹਾਂਜੀ, ਮਜੋਰਨੀ 18 ਸਾਲ ਤੋਂ ਉੱਪਰ ਬੰਦਾ ਹੋਣਾ ਚਾਹੀਦਾ, ਉਮਰ 18 ਸਾਲ ਤੋਂ ਉੱਪਰ ਹੋਣੀ ਚਾਹੀਦੀ, ਇਹ ਚੀਜ਼ ਨੂੰ ਜ਼ਰੂਰ ਯਾਦ ਰੱਖਿਆ ਜੇ। ਰੈਜੀਡੈਂਟ ਇਨ ਇਟਾਲੀਆ, ਇਟਲੀ ਦਾ ਰੈਜੀਡੈਂਟ ਹੋਣਾ ਚਾਹੀਦਾ ਬੰਦਾ ਉਹ, ਅਤੇ ਜਿਹੜਾ ਉਹਦਾ ਕੋਦਸ਼ੀ ਲੋਟਰੀ ਹੈ ਜੋ ਵੀ ਕੋਦਸ਼ੀ ਹੈ ਜਿਹੜਾ ਲੋਟਰੀ ਦਾ ਜੋ ਉਹਨੂੰ ਮਿਲਿਆ ਹੋਇਆ ਉਹਨੇ ਜਦੋਂ ਵੀ ਕਿਤੇ ਵੀ ਯੂਜ਼ ਕਰਨਾ ਉਹ ਐਸੀ ਜਗ੍ਹਾ 'ਤੇ ਯੂਜ਼ ਨਾ ਕਰੇ ਜਿੱਥੇ ਉਹਨੇ ਆਪਣੇ ਕਿਸੇ ਕਮਰਸ਼ੀਅਲ ਯੂਜ਼ ਵਾਸਤੇ ਜਿੱਥੇ ਉਹ ਪਤੀਤੇ ਵੇਚ ਦੇ ਵਿੱਚ ਆਪਣੇ ਜਿਹੜੇ ਮਤਲਬ ਜਦੋਂ ਵੀ ਪਤੀਤੇ ਵੇਚ ਅਸੀਂ ਕੋਈ ਵੀ ਅਸੀਂ ਸਮਾਨ ਖਰੀਦਦੇ ਹਾਂ ਉਹਨਾਂ ਦੇ ਵਾਸਤੇ, ਅਤੇ ਉਹਨਾਂ ਦੇ ਵਾਸਤੇ ਸਾਨੂੰ ਜਿਹੜਾ ਅਸੀਂ ਦਮਾਂਦਾ ਕਰਦੇ ਹਾਂ ਉਹਨਾਂ ਦੀ ਸਾਨੂੰ ਸਰਕਾਰ ਉਹਨਾਂ 'ਚੋਂ ਜਿਹੜਾ ਟੈਕਸ ਹੈ ਉਹ ਛੂਟ ਕਰਦੀ ਹੈ, ਉਹਨਾਂ ਦੇ ਵਾਸਤੇ ਨਹੀਂ ਯੂਜ਼ ਕੀਤਾ ਜਾ ਸਕਦਾ। ਜਾਂ ਜਿੱਥੇ ਵੀ ਅਸੀਂ ਆਪਾਂ ਕੋਡੀਫਿਸਕਾਲੇ ਦਿੰਦੇ ਹਾਂ ਆਪਣਾ, ਯਾਨੀ ਕਿ ਜਿਹੜੇ ਮੈਡੀਕਲ ਕੋਈ ਵੀ ਮੈਡੀਸਨ ਵਗੈਰਾ ਲੈਂਦੇ ਹਾਂ ਜਾਂ ਮੈਡੀਕਲ ਸੰਸਥਾ 'ਚ ਅਸੀਂ ਕਿਤੇ ਵੀ ਕੋਈ ਜਿਵੇਂ ਐਨਕ ਵਗੈਰਾ ਅੱਖਾਂ ਦੀ ਵਗੈਰਾ ਕੋਈ ਅੱਖਾਂ ਦੇ ਟ੍ਰੀਟਮੈਂਟ ਵਾਸਤੇ ਕੁਛ ਜਾਂ ਦੰਦਾਂ ਦੇ ਟ੍ਰੀਟਮੈਂਟ ਵਾਸਤੇ ਕੁਛ ਵੀ ਕਿਤੇ ਵੀ ਅਸੀਂ ਐਸੇ ਪੈਸੇ ਦਿੱਤੇ ਆ ਜਿਹਦੇ 'ਤੇ ਅਸੀਂ ਆਪਣਾ ਕੋਡੀਫਿਸਕਾਲੇ ਯੂਜ਼ ਕਰਦੇ ਹਾਂ ਉਹਨਾਂ ਦੇ ਵਾਸਤੇ ਅਸੀਂ ਇਸ ਚੀਜ਼ ਨੂੰ ਯੂਜ਼ ਨਹੀਂ ਕਰ ਸਕਦੇ, ਇਸ ਲੋਟਰੀ ਦੇ ਵਿੱਚ ਅਸੀਂ ਉਹਦੇ ਨਾਲ ਐਂਟਰ ਨਹੀਂ ਹੋ ਸਕਦੇ ਗੇ, ਠੀਕ ਹੈ ਜੀ। ਇਸ ਚੀਜ਼ ਦਾ ਖਿਆਲ ਰੱਖਿਆ ਜੀ, 18 ਸਾਲ ਤੋਂ ਉੱਪਰ ਉਮਰ ਹੋਣੀ ਚਾਹੀਦੀ ਹੈ ਜਿੱਥੇ ਅਸੀਂ ਆਪਣਾ ਪ੍ਰਤੀਤਾ ਵੀ ਦਿੱਤਾ ਹੋਇਆ
ਤੇ ਪ੍ਰਤੀਤਾ ਇੱਕ ਵਾਰ ਦੇਖ ਕੇ ਉਹ ਅਸੀਂ ਕੋਈ ਚੀਜ਼ ਖਰੀਦੀ ਹੋਈ ਹੈ ਜਾਂ ਅਸੀਂ ਆਪਣਾ ਕੋਈ ਕੋਡੀਫਿਸਕਾ ਲੈ ਦੇ ਕੇ ਕੋਈ ਚੀਜ਼ ਨੂੰ ਪਰਚੇਜ਼ ਕਰਦੇ ਹਾਂ, ਮੈਡੀਕਲ ਦੀ ਕੋਈ ਚੀਜ਼ ਪਰਚੇਜ਼ ਕਰਦੇ ਹਾਂ ਜਾਂ ਕੋਈ ਦੰਦਾਂ ਦਾ ਕੋਈ ਅਸੀਂ ਕੁਛ ਵੀ ਕਿਸੇ ਤਰ੍ਹਾਂ ਦਾ ਟ੍ਰੀਟਮੈਂਟ ਕਰਾਉਂਦੇ ਹਾਂ ਜਾਂ ਐਨਕ ਵਗੈਰਾ ਬਣਾਉਂਦੇ ਹਾਂ, ਤਾਂ ਉਹ ਚੀਜ਼ ਇਹਦੇ ਵਿੱਚ ਐਂਟਰ ਨਹੀਂ ਹੋ ਸਕਦੀ। ਉਸ ਤੋਂ ਬਾਅਦ ਤੁਹਾਡਾ ਕੋਈ ਵੀ ਹੋਰ ਵੀ ਸਵਾਲ ਹੋਵੇ ਤਾਂ ਇਹਨਾਂ ਵਿੱਚ ਤੁਸੀਂ ਸਾਰਾ ਕੁਝ ਚੈੱਕ ਕਰ ਸਕਦੇ ਕਿਉਂਕਿ ਵੀਡੀਓ ਫਿਰ ਬਹੁਤ ਲੰਬੀ ਹੋ ਜਾਏਗੀ। ਅਤੇ ਬਾਕੀ ਇਹ ਸੀ ਜੀ ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਦਿੱਤੀ ਹੈ। ਫਿਰ ਵੀ ਕਿਸੇ ਨੂੰ ਕੁਛ ਵੀ ਸਮਝਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਮੈਨੂੰ ਮੈਸੇਜ ਕਰ ਸਕਦਾ, ਅਤੇ ਬਾਕੀ ਜੋ ਡਿਟੇਲ ਹੈਗੀ ਆ ਤੁਹਾਡੇ ਸਾਹਮਣੇ ਸਾਰੀ ਹੈ। ਸਿਰਫ 2 ਮਿੰਟ ਦਾ ਕੰਮ ਹੈ ਜਿਹਦੇ ਨਾਲ ਤੁਸੀਂ ਇਹਦੇ ਵਿੱਚ ਐਂਟਰ ਹੋ ਸਕਦੇ ਹੋ। ਤੁਹਾਨੂੰ ਕੋਡ ਇਸ਼ੂ ਉੱਦਾਂ ਮਿਲ ਜਾਏਗਾ ਅਤੇ ਉਹ ਜਦੋਂ ਵੀ ਤੁਸੀਂ ਸਕੌਂਤਰੇ ਨੂੰ ਲੈਣੀ ਹੈ ਅਤੇ ਆਪਣਾ ਕੋਡ ਇਸ਼ੂ ਜੋ ਵੀ ਤੁਹਾਨੂੰ ਕੋਡ ਮਿਲਿਆ ਹੋਇਆ ਉਹ ਤੁਸੀਂ ਸ਼ੋ ਕਰਨਾ। ਓਕੇ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਜੇ। ਜਿਹਨਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਹੁਣ ਮੈਂ ਲਗਾਤਾਰ ਇਹ ਵੀਡੀਓ ਬੋਨਸ ਦੀਆਂ ਜਿਹੜੀਆਂ ਆਉਣਗੀਆਂ ਕਿਉਂਕਿ ਹੋਰ ਵੀ ਕਈ ਬੋਨਸ ਹੈ ਜਿਹੜੇ ਕਿ ਇਸ ਦਸੰਬਰ ਦੇ ਵਿੱਚ ਹੀ ਆ ਰਹੇ ਆ ਅਤੇ ਉਹਨਾਂ ਦੀ ਮੈਂ ਵੀਡੀਓ ਬਣਾਊਂਗਾ। ਅਤੇ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰੋ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।